ਨਿਹੰਗ ਸਿੰਘਾਂ ਦੇ ਭੇਸ ਵਿੱਚ ਆਏ ਪੰਜ ਲੁਟੇਰਿਆਂ 10,000 ਰੁਪਏ, ਇੱਕ ਬੱਕਰਾ, ਔਰਤ ਦੇ ਕੰਨਾਂ ਦੀਆਂ ਵਾਲੀਆਂ, 4 ਬੋਰੇ ਕਣਕ ਲੈ ਕੇ ਫਰਾਰ। ਨਕੋਦਰ ਦੇ ਥਾਣਾ ਸਿਟੀ ਵਿਖੇ DSP ਸੁਖਪਾਲ ਸਿੰਘ ਨੇ ਪ੍ਰੈਸ ਵਾਰਤਾ ਰਾਹੀਂ ਦੱਸਿਆ ਕਿ ਪਿੰਡ ਪੰਡੋਰੀ ਥਾਣਾ ਸਿਟੀ ਨਕੋਦਰ ਦੀ ਪੁਲਿਸ ਨੇ ਨਿਹੰਗ ਸਿੰਘਾਂ ਦੇ ਭੇਸ ਵਿੱਚ ਆਏ 5 ਵਿਅਕਤੀਆਂ ਨੂੰ ਗ੍ਰਿਫਤਾਰ ਕਰਨ ਵਿੱਚ ਸਫਲਤਾ ਹਾਸਲ ਕੀਤੀ ਹੈ। ਜਿਨ੍ਹਾਂ ਪਾਸੋਂ ਇੱਕ ਗੱਡੀ, 10,000 ਰੁਪਏ ਭਾਰਤੀ ਕਰੰਸੀ, ਔਰਤ ਦੇ ਕੰਨਾਂ ਦੀਆਂ ਵਾਲੀਆਂ, 4 ਬੋਰੇ ਕਣਕ ਅਤੇ ਇੱਕ ਬੱਕਰਾ ਲੈ ਕੇ ਫਰਾਰ ਹੋ ਗਏ ਹਨ। ਜਿਨ੍ਹਾਂ ਨੂੰ ਪੁਲਿਸ ਨੇ ਦੋਸ਼ੀਆਂ ਨੂੰ ਗ੍ਰਿਫਤਾਰ ਕਰਕੇ ਉਹਨਾਂ ਪਾਸੋਂ 2 ਦਾਤਰ ਅਤੇ 2 ਕਿਰਪਾਨਾਂ ਬਰਾਮਦ ਕਰਨ ਵਿੱਚ ਸਫਲਤਾ ਹਾਸਲ ਕੀਤੀ। DSP ਨੇ ਦੱਸਿਆ ਕਿ ਲੁਟੇਰਿਆਂ ਨੇ ਕਾਰ ਸੇਵਾ ਦੇ ਬਹਾਨੇ ਚੋਰੀ ਨੂੰ ਅੰਜਾਮ ਦਿੱਤਾ। ਨਕੋਦਰ ਤੋਂ ਗੋਬਿੰਦ ਰਾਏ ਦੇ ਨਾਲ ਮਨਜੀਤ ਮਾਨ ਦੀ ਵਿਸ਼ੇਸ਼ ਰਿਪੋਰਟ। ਮਿਤੀ 1-9 ਦੀ ਗੱਲ ਹੈ ਜੀ, ਪੰਡੂਰੀ ਖਾਸ ਪਿੰਡ ਦੇ ਵਿੱਚੋਂ ਇੱਕ ਇਨਫੋਰਮੇਸ਼ਨ ਆਈ ਸੀ ਦਲਜੀਤ ਕਿ ਇੱਕ ਦਲਜੀਤ ਕੌਰ ਨਾਂ ਦੀ ਜਿਹੜੀ ਲੇਡੀ ਹੈ ਉਹਦੇ ਕੋਲੋਂ ਕੋਈ 5 ਵਿਅਕਤੀ ਜਿਹੜੇ ਕਿ ਨਿਹੰਗ ਸਿੰਘਾਂ ਦੇ ਬਾਣੇ ਦੇ ਵਿੱਚ ਸੀਗੇ, ਉਹ ਬਲੈਰੋ ਗੱਡੀ 'ਤੇ ਆਏ ਅਤੇ ਉਹਨਾਂ ਦੇ ਘਰੋਂ 4 ਬੋਰੀਆਂ ਕਣਕ, 13,000 ਰੁਪਈਆ ਨਾਲ ਉਹਦੀਆਂ ਕੰਨਾਂ ਦੀਆਂ ਜਿਹੜੀਆਂ ਵਾਲੀਆਂ ਅਤੇ ਇੱਕ ਬੱਕਰਾ ਜਿਹੜਾ ਉਹ ਚੋਰੀ ਕਰਕੇ ਲੈ ਗਏ। ਜੋ ਕਿ ਇਨਫੋਰਮੇਸ਼ਨ ਮਿਲਣ 'ਤੇ SHO ਸਿਟੀ ਨੇ ਆਪਣੀ ਟੀਮ ਦੇ ਨਾਲ ਉੱਥੇ ਪਹੁੰਚ ਕੇ ਸਾਰਾ ਸਿਸਟਮ, ਜਿਹੜੇ ਟੈਕਨੀਕਲ ਹੈਲਪ, ਜਿਹੜਾ CCTV ਅਤੇ ਹੋਰ ਮੋਬਾਈਲਸ ਵਗੈਰਾ ਦੀ ਲੋਕੇਸ਼ਨਸ ਵਗੈਰਾ ਦਾ ਡੰਪਸ ਚੁੱਕ ਕੇ ਸਾਰਾ ਟੈਕਨੀਕਲ ਦੇਖਦੇ ਹੋਏ ਇਹ ਜਿਹੜੇ 5 ਵਿਅਕਤੀ ਸੀਗੇ ਇਹਨਾਂ ਨੂੰ 2 ਦਿਨ ਦੇ ਵਿੱਚ ਹੀ ਜਿਹੜਾ ਵਾ 5 ਦੇ 5 ਜਿਹੜੇ ਹੈਗੇ ਸਾਰੇ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ। ਔਰ ਜਿਹੜਾ ਇਹਨਾਂ ਕੋਲ 10,000 ਰੁਪਏ ਜਿਹੜਾ ਚੋਰੀ ਸ਼ੁਦਾ ਸੀਗਾ ਉਹ ਵੀ ਬਰਾਮਦ ਕਰ ਲਿਆ ਗਿਆ ਵਾ। ਔਰ ਬਾਕੀ ਹੋਰ ਵੀ ਇਹਨਾਂ ਕੋਲ ਪੁੱਛਗਿੱਛ ਕੀਤੀ ਜਾ ਰਹੀ ਹੈ ਬਰੀਕੀ ਨਾਲ ਵੀ ਇਹਨਾਂ ਨੇ ਹੋਰ ਕਿਹੜੀਆਂ ਵਾਰਦਾਤਾਂ ਕੀਤੀਆਂ ਇਸ ਤਰੀਕੇ ਦੀਆਂ। ਸਰ ਇਹਨਾਂ 'ਤੇ ਪਹਿਲਾਂ ਵੀ ਕੋਈ ਮਾਮਲੇ ਦਰਜ ਹੈ? ਹਾਂ, ਉਹ ਜੀ ਸਾਡਾ ਪਾਰਟ ਆਫ ਇਨਵੈਸਟੀਗੇਸ਼ਨ ਅਸੀਂ ਕਰ ਰਹੇ ਹਾਂ, ਉਹ ਵੀ ਦੇਖਦੇ ਹਾਂ ਵੀ ਹੋਰ ਇਹਨਾਂ ਨੇ ਕੀਤੀਆਂ ਕਿ ਜਾਂ। ਇਹ ਸਰ ਗੁਰਦੁਆਰੇ ਨਾਲ ਕਿਸੇ ਦਾ ਸੰਬੰਧ ਕਰਦੇ ਰੱਖਦੇ ਆ ਜਾਂ ਮਤਲਬ ਕਿ ਜਦੋਂ ਇਹ ਘਰਾਂ 'ਚ ਮੰਗਣ ਜਾਂਦੇ ਕਿਸੇ ਗੁਰਦੁਆਰੇ ਲੈ ਕੇ ਮੰਗਦੇ ਆ ਜਾਂ ਆਪਣਾ ਇਹਨਾਂ ਨੂੰ ਕੋਈ ਗਰੋਹ ਬਣਾਇਆ? ਨਹੀਂ, ਇਹ ਆਪਣਾ ਗਰੋਹ ਹੀ ਬਣਾਇਆ ਜੀ, ਜਿਹੜੇ ਕੋਈ ਗੁਰਦੁਆਰੇ ਦੇ ਨਾਲ ਸੰਬੰਧ ਨਹੀਂ ਹੈ, ਉਹ ਜੇ ਕ੍ਰਿਮੀਨਲ ਬੰਦਿਆਂ ਦਾ ਕੋਈ ਹੋ ਸਕਦਾ। ਸਿਰਫ ਇਹ ਹੈ ਵੀ ਇੱਕ ਨਿਹੰਗ ਬਾਣੇ ਨੂੰ ਮਿਸਯੂਜ਼ ਕਰ ਰਹੇ ਆ, ਨਿਹੰਗ ਬਾਣੇ ਦੇ ਵਿੱਚ ਕ੍ਰਿਮੀਨਲ ਸੀਗੇ ਜੀ, ਅਸੀਂ ਇਹਨਾਂ ਨੂੰ ਨਿਹੰਗ ਵੀ ਨਹੀਂ ਕਹਿ ਸਕਦੇ, ਇਹ ਨਿਹੰਗ ਬਾਣੇ 'ਚ ਕ੍ਰਿਮੀਨਲ ਬੰਦੇ ਨੇ। ਅਤੇ ਕੀ ਇਹਨਾਂ ਨੇ ਮਤਲਬ ਕਿ ਉੱਥੋਂ ਪੰਡੋਰੀ ਖਾਸ ਤੋਂ ਕੀ ਚੱਕਿਆ ਇਹਨਾਂ ਨੇ? ਇਹਨਾਂ ਨੇ ਮੈਂ ਹੁਣੇ ਦੱਸ ਕੇ ਹਟਿਆ ਜੀ ਤੁਹਾਨੂੰ ਵੀ ਪੰਡੋਰੀ ਖਾਸ ਦੇ ਉੱਪਰੋਂ ਇੱਕ ਤਾਂ 4 ਬੋਰੀਆਂ ਕਣਕ ਲੈ ਗਏ, ਇੱਕ ਨਾਲ ਵਾਲੀਆਂ ਸੀਗੀਆਂ ਮਾਤਾ ਦੀਆਂ ਵਾਲੀਆਂ ਲੈ ਗਏ, 13,000 ਰੁਪਇਆ ਕੈਸ਼ ਸੀਗਾ ਉਹ ਲੈ ਗਏ, ਅਤੇ ਇੱਕ ਨਾਲ ਜਿਹੜਾ ਵਾ ਇੱਕ ਬੱਕਰਾ ਸੀਗਾ ਉਹ ਬੱਕਰਾ ਵੀ ਲੈ ਗਏ ਨਾਲ। ਸਾਰਾ ਕੁਛ ਬਰਾਮਦ ਹੋ ਗਿਆ? ਨਹੀਂ, ਜਿਹਨਾਂ ਕੋਲ ਕੈਸ਼ ਬਰਾਮਦ ਹੋ ਗਿਆ ਵਾ ਜੀ, ਅਤੇ ਬਾਕੀ ਜਿਹੜਾ ਇਹਨਾਂ ਦੇ ਕੋਲੋਂ ਅਸੀਂ ਇਹਨਾਂ ਦੀ ਅਰੈਸਟ ਪਾ ਕੇ ਪੁਲਿਸ ਰਿਮਾਂਡ 'ਤੇ ਲੈ ਕੇ ਬਾਕੀ ਵੀ ਸਾਰਾ ਜਿਹੜਾ ਬਰਾਮਦ ਕਰਾਂਗੇ। ਸਰ ਇਹਨਾਂ ਦੇ ਨਾਮ ਵਗੈਰਾ ਕੀ ਹੈਗੇ? ਇਹਨਾਂ ਦੇ ਨਾਮ ਜੀ ਇੱਕ ਲਾਭ ਸਿੰਘ ਹੈ ਜੀ, ਲਾਭ ਸਿੰਘ, ਪਿਆਰਾ ਸਿੰਘ ਅਤੇ ਸੁਖਵਿੰਦਰ ਸਿੰਘ ਹੈਗੇ ਆ, ਇਹ ਤਿੰਨੇ ਹੈਗੇ ਆ ਜੀ, ਜਲੰਧਰ ਦੇ ਰਹਿਣ ਵਾਲੇ ਨੇ, ਗੁਰਦਾਸਪੁਰ ਜਲੰਧਰ ਰਹਿਣ ਵਾਲੇ ਆ, ਇੱਕ ਜਤਿੰਦਰ ਹੈ ਇਹ ਲੋਹੀਆਂ ਦਾ ਰਹਿਣ ਵਾਲਾ ਹੈ ਜੀ, ਅਤੇ ਇੱਕ ਮਨਜੀਤ ਸਿੰਘ ਹੈਗਾ ਇਹ ਨੂਰਪੁਰ ਦਾ ਰਹਿਣ ਵਾਲਾ ਹੈ ਮਕਸੂਦਾਂ ਦਾ। ਹਾਂ, ਗੱਡੀ ਬਾਰੇ ਵੀ ਅਸੀਂ ਵੇਰੀਫਾਈ ਕਰ ਰਹੇ ਹਾਂ ਜੀ, ਗੱਡੀ ਜਿਹੜੀ ਬਲੈਰੋ ਗੱਡੀ ਹੈ ਇਹਨਾਂ ਦੇ ਕੋਲ ਉਹ ਗੱਡੀ ਬਾਰੇ ਵੀ ਅਸੀਂ ਵੇਰੀਫਾਈ ਕਰ ਰਹੇ ਹਾਂ ਵੀ ਗੱਡੀ ਕਿਹਦੇ ਨਾਂ 'ਤੇ ਹੈ, ਕੀ ਹੈਗਾ, ਉਹ ਵੀ ਸਾਡਾ ਪਾਰਟ ਆਫ ਇਨਵੈਸਟੀਗੇਸ਼ਨ ਹੈ। ਸਰ ਇਹਨਾਂ ਕੋਲ ਹਥਿਆਰ ਵਗੈਰਾ ਵੀ ਮਿਲੇ? ਹਾਂ, ਇਹਨਾਂ ਦੇ ਕੋਲ ਜੀ ਹੈਗਾ ਇੱਕ ਜਿਹੜਾ 2 ਦਾਤਰ ਅਤੇ 2 ਜਿਹੜੀਆਂ ਕਿਰਪਾਨਾਂ ਜਿਹੜੀਆਂ ਉਹ ਵੀ ਬਰਾਮਦ ਕੀਤੀਆਂ ਗਈਆਂ, ਜਿਹੜੀਆਂ ਕਿ ਮੌਕਾ ਵਾਰਦਾ ਸਮੇਂ ਇਹਨਾਂ ਦੇ ਕੋਲ ਸੀਗੇ। ਸਰ ਨਿਹੰਗ ਸਿੰਘਾਂ ਨਾਲ ਰੱਖਦੇ ਆ ਜਾਂ ਇਹਨਾਂ ਨੇ ਕੋਈ ਚੋਲਾ ਇੱਦਾਂ ਦਾ ਪਾ ਕੇ? ਮੈਂ ਤੁਹਾਨੂੰ ਦੱਸਿਆ ਜੀ, ਇਹੋ ਜਿਹੇ ਬੰਦੇ ਜਿਹੜੇ ਆ ਉਹ ਕਿਸੇ ਨਾਲ ਸੰਬੰਧ ਮੈਂ ਨਹੀਂ ਕਹਿ ਸਕਦਾ ਵੀ ਇਹਨਾਂ ਦਾ ਹਾਲ ਦੀ ਘੜੀ ਵੀ ਕੋਈ ਹੋਏ, ਔਰ ਇਹੋ ਜਿਹਾ ਹੋ ਵੀ ਨਹੀਂ ਸਕਦਾ, ਕਿਉਂਕਿ ਕੋਈ ਵੀ ਨਿਹੰਗ ਜਥੇਬੰਦੀ ਜਾਂ ਕੋਈ ਵੀ ਸਿੱਖ ਜਥੇਬੰਦੀ ਇਹੋ ਜਿਹੇ ਬੰਦਿਆਂ ਨੂੰ ਨਹੀਂ ਆਪਣਾ ਪਾਰਟ, ਇਹੋ ਜਿਹੇ ਗੰਦੇ ਬੰਦਿਆਂ ਨੂੰ ਨਹੀਂ, ਕ੍ਰਿਮੀਨਲ ਬੰਦਿਆਂ ਨੂੰ ਆਪਣਾ ਹਿੱਸਾ ਬਣਾ ਸਕਦੀ। ਠੀਕ।